स्वागत है किसान वीरो तुहाडा सिद्क डेयरी फार्मिंग दे विच। किसान वीरो अज जिहड़ी वीडियो बना रहे हैं मैं ये समझदा भी अज दे टाइम की मुख लोड़ है जिहड़ी उहदे उत्ते ते इस सीजन की ये मेरे वल्लों ये पहली वीडियो है। पशु जे पाल दोस्तों सामदे हैं पालदे हैं तो जरूरी है भी उन्हां दा पेट जिहड़ा उह भरिया जाए। दो टाइम उन्हूं आपां नूं जिहड़े उह पट्ठा नीरा जिहड़ा उह देना पैंदा पाउणा पैंदा। तो जिहड़े वीर पशु पालन का काम करते हो सारे ही जानते हैं भी पशुआं संबंधी जे ज़्यादा समस्या आती है लेबर करके तो उहदे च एक कारण पट्ठे डेली वढ़ के लियाउणे भी है। पर जिवें पहलां वीडियो बनाई दीआं उहदे च भी इह दस्सीदा भी पशुआं नूं जे सांभणा सौखा करना है काम नूं तां सब तो जरूरी है भी सारे साल वास्ते तुसीं जिहड़े पट्ठे आ उह पैक करके रख लो साइलेज बना लो तो वह गुणा च भी चंगा हुंदा पशु की सेहत वास्ते भी चंगा हुंदा दूजा थोड़ी लेबर की समस्या खत्म हो जाती है। पर जे साइलेज नूं तुसीं पैक करना स्टोर करना तो उहदे लई तुहानूं टोए पट्टने पैंदे आ साधन मशीनरी मंगनी पैंदी है तो उहदा एक बदलवा रूप इह भी हुंदा भी जे किसी वीर ने साइलेज नूं पैक किया जिवें तुसीं अज दी वीडियो दे विच देख रहे हो यह बंडल ये गठां जिहड़ियां पैक कीतियां होईयां इहनूं एक तां स्टोर आसानी नाल कीता जा सकदा दूजी गल जिन्ना चाहीदा उन्ना लिजा के रख लो जदों खत्म हुंदा दुबारा फिर उस फार्म तों मंगा सकदे हुंदे आ। सो साइलेज की वीडियो है दोस्तों तो मैं पहुँचा पिंड जलाल ये जलाल पिंड बठिंडे जिले का तो जो आप बाजे खाने तो बठिंडे जाने बरनाले जाने जो बाजे खाने तो रोड के उत्ते जलाल ये जिहड़ा पिंड आउंदा तो इत्थे एक बाई जी होरां ने यह उपराला किया भी साइलेज पैक कर रहे हैं विक्री वास्ते। मैं इस वीडियो दे विच तुहानूं साइलेज पैक हुंदा भी दिखा देना इत्थे जिहड़ा कुतरा बाई जी होरी लैके आए है वह भी तुसीं देखोगे पूरा दाणियां नाल भरिया हुआ है ये सारी मक्की जिहड़ी वह फुल दाणेदार है। लगभग जे आपां गल करिए दोस्तों तो 30 किलो के आस पास क्वांटल मगर दाणा आ जाता जे आपां साइलेज वरतदे हां क्योंकि सारी जिहड़ी वह छली ये विच ही कुतरी जाती है। सो ये तुसीं कुतरा होया वे इत्थे देख रहे हो बाकी आपां गल्लां बातां बाई जी होरां नाल करांगे मशीन इत्थे लगी भी है पैकिंग का काम स्टार्ट है। सो कोशिश करूँगा वाहन दे विच जाके जिथों बाई जी होरी ये कुतरा लैके आउंदे आ मैं पिछलियां वीडियो च भी ये काम किया सी भी तुहानूं उत्थों भी जरूर मक्की दिखाई जाए भी जिहड़ा दाणा उह किस स्टेज दे विच है ते किन्नी क मात्रा दे विच वाहन दे विच जिहड़ा उह छलियां लगियां। आओ मिलिए बाई जी होरां नाल करदे हां इहनां संबंधी आपां गल्लां बातां। ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਨਾਮ ਆਪਣਾ ਦੱਸੋ ਬਾਈ। ਨਾਮ ਗੁਰਦੀਪ ਸਿੰਘ ਜੀ। ਠੀਕ ਹੈ। ਅੱਛਾ ਬਾਈ ਇਹ ਆਪਾਂ ਅੱਜ ਸਾਇਲੇਜ ਇੱਥੇ ਪੈਕ ਕਰ ਰਹੇ ਹਾਂ ਵਿਕਰੀ ਵਾਸਤੇ। ਹਾਂਜੀ ਹਾਂਜੀ। ਇਹ ਕਿੰਨਵਾਂ ਸੀਜ਼ਨ ਆ ਤੁਹਾਡਾ? ਇਹ ਦੂਜਾ ਸੀਜ਼ਨ ਆ ਜੀ। ਪਿਛਲੇ ਸਾਲ ਵੀ ਆਪਾਂ ਪੈਕ ਕੀਤਾ ਸੀ। ਹਾਂਜੀ ਹਾਂਜੀ। ਪਿਛਲੇ ਸਾਲ ਆਪਾਂ ਵੀਡੀਓ ਬਣਾਈ ਸੀ ਆਪਣੇ ਚੈਨਲ ਤੇ ਮੇਰੇ ਖਿਆਲ ਚ ਨਾ। ਹਾਂਜੀ ਬਣਾਈ ਸੀਗੀ। ਕਿਹੜੀ ਜਗ੍ਹਾ ਤੋਂ ਬਣਾਈ ਸੀ? ਉਹ ਆਪਾਂ ਸੰਨਾ ਗਲਾਬ ਸਿੰਘਲ ਤੋਂ ਬਣਾਈ ਸੀਗੀ। ਸੰਨਾ ਗਲਾਬ ਸਿੰਘਲ ਆਪਾਂ ਦੌੜ ਦੇ ਬਿਲਕੁਲ ਨਾਲ ਹੈ। ਹਾਂਜੀ ਹਾਂਜੀ। ਅੱਛਾ ਅੱਜ ਆਪਾਂ ਜਲਾਲ ਦੇ ਵਿੱਚ ਖੜੇ ਆ ਇਹ ਦੋਨਾਂ ਥਾਵਾਂ ਤੇ ਫਿਰ ਆਪਣਾ ਇਹ ਚੱਲਦਾ ਸਾਇਲੇਜ ਦਾ ਕੰਮ? ਹਾਂਜੀ ਦੋਨਾਂ ਥਾਵਾਂ ਤੇ ਚੱਲਦਾ ਜੀ। ਠੀਕ ਹੈ। ਅੱਛਾ ਬਈ ਅੱਜ ਆਪਾਂ ਸਾਇਲੇਜ ਪੈਕ ਕਰ ਰਹੇ ਆ ਇਹ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਜਿਹੜਾ ਹੁਣ ਦੇਖਣ ਚ ਆਉਂਦਾ ਆਮ ਤੌਰ ਤੇ ਹਜੇ ਆਲੂ ਵਾਲੀ ਮੱਕੀ ਜਿਹੜੀ ਉਹ 5 ਤੋਂ 7 ਦਿਨ 10 ਦਿਨ ਵੀ ਕਈ ਥਾਵਾਂ ਤੇ ਲੈਂਦੀ ਆ ਪੱਕਣ ਲਈ ਹੈਨਾ। ਹਾਂਜੀ ਹਾਂਜੀ। ਇਹ ਆਪਾਂ ਕਿਹੜੀ ਵੈਰਾਈਟੀ ਜਿਹੜੀ ਉਹ ਇਸ ਟਾਈਮ ਗੇਤੀ ਵੱਢਣ ਲੱਗ ਪਏ? ਇਹ ਜੀ ਅਸੀਂ ਕੱਚਾ ਆਲੂ ਬੀਜਿਆ ਸੀਗਾ। ਠੀਕ ਹੈ। ਇਹ ਫਿਰ ਅਸੀਂ 9108 ਬੀਜੀ ਸੀਗੀ ਮੱਕੀ। ਠੀਕ ਹੈ। ਤੇ ਮਤਲਬ ਕੱਚੇ ਆਲੂ ਦੀ ਪਟਾਈ ਕਰਕੇ ਉਦੋਂ ਬਾਅਦ ਉੱਥੇ ਮੱਕੀ ਬੀਜਤੀ ਸੀ? ਹਾਂਜੀ ਹਾਂਜੀ। ਤਾਂ ਹੀ ਫਿਰ ਇਹ ਗੇਤੀ ਜਿਹੜੀ ਉਹ ਪੱਕ ਗਈ? ਇਹ ਤਾਂ ਹਾਂ ਉਹੀ ਜਿਹੜੀ 10-15 ਦਿਨ ਗੇਤ ਕੱਢ ਗਈ ਆਪਦੀ ਇਹ। ਠੀਕ ਹੈ। ਅੱਛਾ ਹੁਣ ਫਿਰ ਕਿੰਨੇ ਕੁ ਕਿੱਲਿਆਂ ਦਾ ਸਾਇਲੇਜ ਇੱਥੇ ਹੁਣ ਪੈਕ ਕਰ ਲਵੋਗੇ ਜਿਹੜਾ ਗੇਤਾ ਆਪਾਂ? ਇਹ ਗੇਤਾ ਜਾਣਗੇ ਇਹ 15 ਕਿੱਲਿਆਂ ਦਾ ਜੀ। 15 ਕਿੱਲਿਆਂ ਦਾ? ਹਾਂਜੀ। ਅੱਛਾ ਇਦੋਂ ਬਾਅਦ ਫਿਰ ਜਿਹੜੀ ਆਲੂ ਵਾਲੀ ਮੱਕੀ ਜਿਹੜੀ ਪੱਕੇ ਆਲੂ ਵਾਲੀ ਮੱਕੀ पिछले साल का भी तजर्बा थोनू इस बार भी आप साइलेज पैक कर रहे दाणा जो जिदा का चाहिए उदा का बन गया छली का? हाँ जी हाँ बहुत वधिया दाणा बन गया जी। ठीक है आप दिखा ही दी मेरे ख्याल हाँ छली तोड़ के रखी छली। हाँ जी आप दिखा दें। ठीक है। सो दोस्तों ये देख सकते हो तुम छली बाई जी होल इदा दलिया मैं वाहन चो जाके वीडियो बनाई वो भी थोड़ा दिखाऊंगा ये प्रोपर जो दाणा बनया हुआ। अच्छा ये कदों तक पाने वास्ते रेडी हो जूगा तैयार हो जूगा जी किन्ने दिन लगेगा ये? हूँ ये बस 5 तो 10-15 दिन के तैयार है जी अपना। 10-15 दिन बेजी पाने वास्ते तैयार हो जूगा। हाँ तो भावे इवें भी लगे पर थोड़ा जहा गरमैश होंगी है। हाँ जी तो बड़ा मार के ठंडा हो जूगा ना। ठीक है फिर जाने की कोई दिक्कत नहीं है उदू बाद शुरू हो जूगा। हाँ जी हाँ जी। ठीक है। अच्छा ये आप मतलब इतों सेल करते हैं जो पहुँच भी कर दें जी?
वेखो जी इतों भी सेल करी दी जे पहुँच आवा ले जे तो भी ठीक है नहीं फिर असं किराया देना पैदा जो कोई ठीक है मतलब जो घर कोई मंगा पहुँच कर देंगे पर किराया जो देना पेगा। हाँ जी हाँ जी ठीक है। ये गठ जी आप पैक कर रहे हो किन्ने किलो वेट होंगे ये जी एक क्वांटल तो प्लस है जी एक क्वांटल तो उत्ते इहदा वजन है। हाँ जी हाँ जी ठीक है। ये अंदाजन मतलब आप ही मशीन जी पैक कर दी है लोड मुताबक। हाँ जी हाँ जी ठीक है। अच्छा भाई जे कोई भीर आपका मक्की किसी को होंगी है हाँ जी पैक करवाना चाहते हैं उवें भी कर दें पैक अपना मतलब जिवें फार्मर चाहूगा मशीन आप लैके तो कितने नहीं जाते इत रखते हैं वो पैक किवें कीता जांदा पर नाल एक जिहड़ी चीज़ जरूरी हैगी है तुहाडे लई उह दिखाउणा तुहानूं वी जिहड़ा साइलेज जां मक्की जिथों कुतर के जा रही है उत्थों दी किद्दां दी इहदी कंडीशन है। मशीन एक बार रखवा ली सी बाई जी होरां तों 5 मिंट वास्ते ते इह तुसीं वेखोगे काफ़ी सारा एरिया जिहड़ा उह साइडां तों वढ़िया गया इस वाहन दे विच्चों इस साइड तों वी तुसीं देखोगे गेड़े जिहड़े इहदे ला रहे आ बाई जी होरी ते बिल्कुल इह विचाला इस वाहन दा आजूगा ते इत्थों आपां देखांगे भी जिहड़ियां छलियां है उन्हां दी कंडीशन किद्दां दी है किन्ना कफाल चक्किया विआ ते तुसीं दाणे देखोगे बिल्कुल सही कंडीशन दे उत्ते दाणा इस टाइम जिहड़ा साइलेज पैक करन वास्ते जरूरी हुंदा उह पक्किया विआ। ते दूजी गल इह वी नोट करिओ जे जिहड़े वीर सोचदे आ वी साइलेज पशुआं वास्ते किन्ना क लाहेवंद हो सकदा तुसीं इह सोचो भी जे आपां नॉर्मल पट्ठे वढ के पशुआं नूं पाउणे आ ਤਾਂ ਉਹਦੇ 'ਚ ਦਾਣਾ ਕਿੰਨਾ ਕੁ ਹੁੰਦਾ ਕਿਉਂਕਿ ਅਸੀਂ ਕੱਚੇ ਪੱਠੇ ਵੜਦੇ ਹਾਂ ਅਤੇ ਜੇ ਸਾਇਲੇਜ ਪਾਉਣੇ ਆ ਤਾਂ ਕਿੰਨੀ ਮੱਕੀ ਤੁਸੀਂ ਆਪਦੇ ਪਸ਼ੂਆਂ ਨੂੰ ਦੁੱਧ ਵਾਲਿਆਂ ਨੂੰ ਫ੍ਰੀ ਦੇ ਵਿੱਚ ਹੀ ਇਸ ਪੱਠਿਆਂ ਦੇ ਰੂਪ 'ਚ ਹੀ ਪਾ ਦੇਣੀ ਹੈ ਜਿਹਦੇ ਕਰਕੇ ਪਸ਼ੂਆਂ ਦਾ ਦੁੱਧ ਵੀ ਵੱਧਦਾ ਅਤੇ ਨਾਲ ਉਹਨਾਂ ਦੀ ਸਿਹਤ ਵੀ ਬਣਦੀ ਹੈ। ਜਿਹੜੇ ਬਿਨਾਂ ਦੁੱਧ ਤੋਂ ਪਸ਼ੂ ਹੁੰਦੇ ਆ ਜਿਵੇਂ ਕੁਛ ਸਾਡੀਆਂ ਝੋਟੀਆਂ ਕੱਟੀਆਂ ਵੱਛੀਆਂ ਤਾਂ ਉਹਨਾਂ ਦੀ ਸਿਹਤ ਵਾਸਤੇ ਇਹ ਦਾਣਾ ਜਿਹੜਾ ਉਹ ਬਹੁਤ ਹੁੰਦਾ ਇਹਦੇ ਨਾਲ ਤੁਹਾਡੇ ਬਾਕੀ ਖਰਚੇ ਬਚਦੇ ਆ। ਅਤੇ ਰੇਟ ਦੀ ਜੇ ਗੱਲ ਕਰਦੇ ਹਾਂ ਸਾਇਲੇਜ ਆਪਾਂ ਨੂੰ ਪਤਾ ਦੋਸਤੋ ਤੂੜੀ ਦੇ लगभग बराबर ज तूड़ी तो कई बार सस्ता ही रह जाता है। सो ये इस वाहन दे विचों बाई जी होरी कुतरा करके मक्की ले जा रहे हैं। मैं थोनू इस वाहन दे विच आके सोचा भी थोनू छली जिहड़ी उह दिखाउणे आ किद्दां दी बनी हुई है। सो ये दोस्तों चंगा बी बायर दा 9108 बाई जी होरां ने बीजा सीगा बहुत सोहना दाणा पक्किया होया ते हरेक टांडे दे नाल दो दो किसे दे नाल तीन जां किसे नाल इक इदां जिहड़ा उह छलियां लगियां होईयां। सो ये तुहानू वाहन दे विचों रिव्यू दिखा रहे हैं जिहड़ा साइलेज पैक हो रहा उहदे च दाणियां दी मात्रा किद्दां दी है ते जां दाणे दी जिहड़ी स्टेज है वह किवें दी है। सो अगे वीडियो तुसीं कंटिन्यू देखते रहोगे। ਬਈ ਆਪਾਂ ਛੱਲੀਆਂ ਤਾਂ ਫਾਰਮਰ ਵੀਰਾਂ ਨੂੰ ਦਿਖਾਤੀਆਂ ਜਿਹੜੀਆਂ ਵਾਹਨ 'ਚ ਆਪਾਂ ਵਿੱਚ ਹੀ ਕੁਤਰ ਰਹੇ ਹਾਂ। ਹਾਂਜੀ ਹਾਂਜੀ ਅੰਦਾਜ਼ਨ ਕਿੰਨਾ ਕੁ ਦਾਣਾ ਨਿਕਲਿਆ ਆਉਂਦਾ ਹੈ ਇੱਕ ਕੁਆਂਟਲ ਦੀ ਜੇ ਆਪਾਂ ਗੱਲ ਕਰਨੀ ਹੋਵੇ ਦਾਣੇ ਜੇ ਵਿੱਚੋਂ? ਹਾਂਜੀ ਕੁਆਂਟਲ ਦੀ ਆਪਾਂ ਗੱਲ ਕਰੀਏ 30 ਤੋਂ 35 ਕਿਲੋ ਤੱਕ ਆ ਜਾਂਦੇ ਦਾਣੇ ਜੀ ਇਹਦੇ। ਠੀਕ ਹੈ ਮਤਲਬ ਇਹ ਮੰਨੀਏ ਵੀ ਜੇ ਕੁਆਂਟਲ ਪੱਠੇ ਜਾਂ ਕੁਆਂਟਲ ਸਾਇਲੇਜ ਕੋਈ ਵੀਰ ਆਪਦੇ ਪਸ਼ੂਆਂ ਨੂੰ ਪਾ ਰਿਹਾ ਹਾਂਜੀ ਤਾਂ 30-35 ਕਿਲੋ ਵਾਂਗੂ ਜਿਹੜੇ ਉਹ ਦਾਣੇ ਵਿੱਚ ਆਟੋਮੈਟਿਕ ਹੀ ਚਲੇ ਜਾਂਦੇ। ਹਾਂਜੀ ਹਾਂਜੀ ਸਾਰੇ ਫਿਰ ਆਪਾਂ ਵਿੱਚ ਹੀ ਕੁਤਰਾਂਗੇ ਛੱਲੀ ਤੋੜਨ ਵਾਲਾ ਤਾਂ ਕੋਈ ਸਿਸਟਮ ਨਹੀਂ ਲੱਗਦਾ? ਨਹੀਂ ਇਹ ਕੋਈ ਸਿਸਟਮ ਨਹੀਂ ਅਸੀਂ ਸਾਰੇ ਵਿੱਚ ਹੀ ਕੁਤਰਾਂਗੇ ਜੀ। ਠੀਕ ਹੈ ਦਿਖਾ ਦਈਏ ਆਪਾਂ ਥੋੜਾ ਹਾਂਜੀ ਹਾਂਜੀ ਕੁਤਰਾ ਇੱਥੋਂ। ਹਾਂ ਦਿਖਾਓ ਸੋ ਦੋਸਤੋ ਵਾਹਨ 'ਚੋਂ ਤੁਹਾਨੂੰ ਛੱਲੀਆਂ ਵੀ ਦਿਖਾਈਆਂ ਮਸ਼ੀਨ ਕੁਤਰ ਰਹੀ ਹੈ ਨਾਲ ਦੀ ਨਾਲ ਉਹ ਵੀ ਦਿਖਾਇਆ ਇੱਥੇ ਵੀ ਜੇ ਤੁਸੀਂ ਦੇਖੋਗੇ ਤਾਂ ਦਾਣੇ ਤੁਹਾਨੂੰ ਉਵੇਂ ਹੀ ਨਜ਼ਰ ਆਉਣਗੇ। ਕੋਈ ਆ ਕੇ ਬੰਦਾ ਮੌਕੇ ਤੇ ਆਪਣੇ ਕੋਲੇ ਖੜ ਕੇ ਵੀ ਬਣਵਾ ਸਕਦਾ ਜੇ ਕਿਸੇ ਨੇ ਹੋਵੇਗਾ। ਠੀਕ ਹੈ ਆਪਾਂ ਨੂੰ ਉਹ ਵੀ ਕੋਈ ਦਿੱਕਤ ਨਹੀਂ। ਠੀਕ ਹੈ ਮਤਲਬ ਆ ਕੇ ਵੀ ਜੇ ਪੈਕ ਕੋਲ ਖੜ ਕੇ ਕਰਾਉਣਾ ਚਾਹੇ ਆਪਦੀ ਪਸੰਦ ਦਾ ਕਰਾ ਲੈ। ਹਾਂਜੀ ਕਰਵਾ ਸਕਦਾ ਵੀ ਭਾਈ ਵੀ ਉਧਰ ਛੱਲੀ ਵੇਖ ਲੈ ਵਾਹਨ 'ਚ ਖੜੇ ਬੰਦਾ ਉਧਰ ਕੋਲੇ ਆਪਣੇ ਖੜ ਕੇ ਠੀਕ ਹੈ ਅਸੀਂ ਭਾਈ ਐ ਬਣਾਉਣਾ ਉਹ ਬਣਾ ਸਕਦੇ ਆਪਾਂ। ਅੱਛਾ ਪਿਛਲੇ ਸਾਲ ਵੀ ਆਪਾਂ ਇਹ ਘਰੇ ਵੀ ਵਰਤਿਆ ਹੋਊਗਾ ਸਾਇਲੇਜ
ਇਹਦੀ ਲਾਈਫ ਜਿਹੜਾ ਉੱਤੇ ਆਪਾਂ ਇਹਨੂੰ ਰੈਪ ਕਰ ਰਹੇ ਹਾਂ ਕਾਗਜ਼ੇ ਦੇ ਉੱਤੇ ਲੱਗ ਰਿਹਾ ਹੈ। ਹਾਂਜੀ ਇਹ ਸਾਰਾ ਸਾਲ ਸਰ ਕੱਢ ਜਾਂਦਾ ਹੈ ਕਿ ਬਿਜਲੀ ਖਰਾਬ ਹੋਣ ਦੀ ਤਾਂ ਨਹੀਂ ਸਮੱਸਿਆ? ਨਹੀਂ ਇਹਨੂੰ ਕੋਈ ਸਮੱਸਿਆ ਨਹੀਂ, ਭਾਵੇਂ ਧੁੱਪੇ ਪਿਆ ਰਹੇ ਜਾਂ ਮੀਂਹ 'ਚ ਪਿਆ ਰਹੇ, ਠੀਕ ਹੈ ਸਾਰਾ ਸਾਲ ਪੂਰਾ ਵਧੀਆ ਚੱਲਦਾ, ਇਹਨੂੰ ਕੋਈ ਦਿੱਕਤ ਨਹੀਂ, ਵਧੀਆ ਕਾਗਜ਼ ਹੈ ਇਹ, ਕੁਆਲਿਟੀ ਵਾਲਾ, ਵਧੀਆ ਕਾਗਜ਼ ਵਰਤ ਰਹੇ ਹਾਂ, ਮਤਲਬ ਇਹਨੂੰ ਸਾਰਾ ਸਾਲ ਕੋਈ ਦਿੱਕਤ ਨਹੀਂ ਆਉਣੀ? ਕੋਈ ਦਿੱਕਤ ਨਹੀਂ ਜੀ। ਠੀਕ ਹੈ ਹਾਂਜੀ। ਸੋ ਦੋਸਤੋ ਇਹ ਸਾਇਲੇਜ ਸੰਬੰਧੀ ਜਾਣਕਾਰੀ ਸੀਗੀ, ਵਾਕਈ ਮੈਂ ਸਾਹਮਣੇ ਦੇਖ ਰਿਹਾ ਤੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਪਰ ਜੇ ਕੋਈ ਵੀ ਆਉਣਾ ਚਾਹੇ ਤਾਂ ਉਹਦਾ ਸਵਾਗਤ ਹੈ। ਦਾਣੇ ਬਹੁਤ ਸੋਹਣੇ ਆ ਦੋਸਤੋ, ਇੱਕ ਤਾਂ ਇਹ ਆਪਾਂ ਜਾਣਦੇ ਹਾਂ ਵੀ ਆਲੂ ਵਾਲੀ ਮੱਕੀ ਜਿਹੜੀ ਉਹ ਪੱਕਦੀ ਬਹੁਤ ਵਧੀਆ, ਉਹਦੇ 'ਚ ਸਟਾਰਚ ਚੰਗਾ ਹੁੰਦਾ, ਅਤੇ ਦੂਜਾ ਇਹ ਉਦੋਂ ਵੀ ਐਡਵਾਂਸ ਥੋੜ੍ਹੀ ਬਿਜਾਈ ਹੋਈ ਹੈ 10-15 ਦਿਨ, ਅਤੇ ਦਾਣੇ ਵੀ ਜਿਹੜੇ ਬਹੁਤ ਸੋਹਣੇ ਬਣੇ ਆ, ਅਤੇ ਛੱਲੀਆਂ ਵਾਹਣ ਦੇ ਵਿੱਚ ਤੁਹਾਨੂੰ ਮੈਂ ਸੈਂਟਰ ਵਾਹਣ ਦਿਖਾਇਆ ਜਿਹੜਾ ਵਿਚਾਲਾ ਵਾਹਣ ਦਾ ਆ ਜਾਂਦਾ, ਜਿੱਥੇ ਆਮ ਤੌਰ 'ਤੇ ਕਹਿ ਦਿੰਦੇ ਆ ਵੀ ਕਈ ਵਾਰ ਛੱਲੀਆਂ ਘੱਟ ਹੁੰਦੀਆਂ, ਪਰ ਤੁਸੀਂ ਵਿਚਾਲਿਓਂ ਦੇਖਿਆ ਉਹ। ਅਤੇ ਇੱਥੇ ਤੁਸੀਂ ਕੁਤਰਾ ਵੀ ਦੇਖ ਰਹੇ ਹੋ ਜਿਹੜਾ ਮੇਰੇ ਸਾਹਮਣੇ ਟਰਾਲੀਆਂ ਲੱਥੀਆਂ, ਤੁਹਾਨੂੰ ਮੈਂ ਵੀਡੀਓ 'ਚ ਦਿਖਾ ਦੂੰਗਾ। ਦਾਣੇ ਬਹੁਤ ਸੋਹਣੇ ਆ, ਬਾਕੀ ਰੇਟ ਜਿਹੜਾ ਉਹ ਤੁਸੀਂ ਬਾਈ ਜੀ ਹੋਰਾਂ ਨਾਲ ਡਿਸਾਈਡ ਕਰਨਾ, ਪਸੰਦ ਤੁਹਾਨੂੰ ਚੀਜ਼ ਆਉਂਦੀ ਆ ਜਾਂ ਨਹੀਂ ਆਉਂਦੀ ਇਹ ਤੁਹਾਡੇ ਤੁਸੀਂ ਦੇਖਣਾ, ਪਰ ਜੋ ਮੈਂ ਚੀਜ਼ ਦੇਖ ਰਿਹਾ ਸਾਹਮਣੇ ਤਾਂ ਇਸ ਟਾਈਮ ਜੇ ਆਪਾਂ ਗੱਲ ਕਰੀਏ ਦੋਸਤੋ, ਇੱਕ ਨੰਬਰ ਸਾਇਲੇਜ ਹੈ, ਬਿਲਕੁਲ ਫਰੈਸ਼ ਬਾਈ ਜੀ ਹੋਰੀ ਇਹ ਨੂੰ ਪੈਕ ਕਰ ਰਹੇ ਆ, ਰੈਪ ਬਿਲਕੁਲ ਨਵਾਂ ਸਾਰਾ ਸਾਲ ਹੰਢੂਗਾ। ਸੋ ਜਿਹੜਾ ਵੀਰ ਪਸੰਦ ਕਰੇ ਤਾਂ ਤੁਸੀਂ ਸੰਪਰਕ ਇਹਨਾਂ ਨਾਲ ਕਰ ਸਕਦੇ ਹੋ ਅਤੇ ਸਾਇਲੇਜ ਖਰੀਦ ਸਕਦੇ ਹੋ। ਪਸ਼ੂਆਂ ਵਾਸਤੇ ਸਭ ਤੋਂ ਵਧੀਆ ਅੱਜ ਦੇ ਟਾਈਮ 'ਚ ਜੇ ਆਪਾਂ ਸਮਝੀਏ ਤਾਂ ਦੋਸਤੋ ਸਾਇਲੇਜ ਆ, ਜਿਹਦੇ ਨਾਲ ਸਿਹਤ ਪਸ਼ੂਆਂ ਦੀ ਚੰਗੀ ਬਣਦੀ ਹੈ। ਦੂਜਾ ਜਿਹੜਾ ਸਾਡਾ ਕੰਮ ਕੁਛ ਹੱਦ ਤੱਕ ਇਹਦੇ ਨਾਲ ਸੁਖਾਲਾ ਹੋ ਜਾਂਦਾ, ਕਿਉਂਕਿ ਘੱਟ ਜਗ੍ਹਾ ਘੇਰ ਕੇ ਇਹ ਘਰੇ ਤੁਸੀਂ ਇਹਨੂੰ ਰੱਖ ਸਕਦੇ ਹੋ, ਥੋੜ੍ਹੇ ਥਾਂ 'ਚ ਟਿਕ ਜਾਂਦਾ। ਕੁਆਂਟਲ ਦੀ ਗੱਠ ਆ, ਥੋੜ੍ਹਾ ਬਹੁਤ ਵੇਟ ਵੱਧ ਹੁੰਦਾ, ਉਹ ਹਰੇਕ ਗੱਠ ਤੋਲ ਕੇ ਬਾਈ ਜੀ ਹੋਰੀ ਤੁਹਾਨੂੰ ਦੇਣਗੇ। ਇੱਥੇ ਬਾਈ ਕੰਡੇ ਕੁੰਡੇ ਦਾ ਪ੍ਰਬੰਧ ਹੈਗਾ ਆਪਣੇ ਕੋਲ ਜਿਹੜਾ ਵੀਰ ਆਉਂਦਾ? ਹਾਂਜੀ ਹਾਂਜੀ, ਕੰਡੇ ਪ੍ਰਬੰਧ ਦੇਵਾਂਗੇ ਜੀ। ਠੀਕ ਹੈ, ਮੌਕੇ 'ਤੇ ਤੋਲ ਕੇ ਆਪਾਂ ਉਹਨੂੰ ਉਹਨੇ ਜਿਹੜੇ ਬੰਡਲ ਦੇ ਦਿਆਂਗੇ। ਹਾਂਜੀ ਠੀਕ ਹੈ, ਮੌਕੇ ਚੁੱਕਣਾ, ਜੇ ਕਿਸੇ ਨੇ ਵੱਧ ਚੁੱਕਣਾ ਵੀ ਟਰਾਲੀ ਜਾਂ ਲੋਡ ਕਰਨਾ, ਟਰਾਲੀ ਵੀ ਚੁੱਕ ਸਕਦੇ ਉਵੇਂ ਬੜੀ। ਇੱਥੋਂ ਜਿੰਨਾ ਲਿਜਾਣਾ ਚਾਹੇ, ਇੱਕ ਬੰਡਲ ਦੋ ਬੰਡਲ ਜਿੰਨੇ ਮਰਜ਼ੀ, ਉਹ ਤਾਂ ਕੋਈ ਐਂ ਨਹੀਂ ਹੈ ਵੀ ਜ਼ਿਆਦਾ ਲੈ ਕੇ ਜਾਵੇ, ਹੈ ਨਾ ਜਿੰਨਾ ਮਰਜ਼ੀ। ਹਾਂ ਨਹੀਂ, ਭਾਵੇਂ ਇੱਕ ਬੰਡਲ ਜਾਵੇ ਆਪਾਂ ਉਹਨੂੰ ਵੀ ਦੇਵਾਂਗੇ ਜੀ। ਠੀਕ ਹੈ, ਇੱਥੋਂ ਲਿਜਾ ਸਕਦਾ। ਹਾਂਜੀ, ਅਤੇ ਛੰਨਾ ਗੁਲਾਬ ਸਿੰਘ ਤੋਂ ਕਦੋਂ ਕੁ ਮਿਲਣ ਲੱਗ ਜੂਗਾ? ਜਾਣੀ ਕਿ ਵੀ ਉਹ ਸਾਡੀ ਛੇਤੀ ਹੈ, ਥੋੜ੍ਹੀ ਜਿਹੀ ਕਣਕ ਵਾਲੇ 'ਚ ਹੈ। ਅੱਛਾ, ਵੀ ਉਹ ਤਾਂ ਉਦੋਂ ਬਾਅਦ ਉੱਥੋਂ ਮਿਲਣ ਲੱਗ ਜੂਗਾ। ਅੱਛਾ, ਉਦੋਂ ਬਾਅਦ 'ਚ ਉੱਥੋਂ ਮਿਲੂਗਾ, ਕਿਹੜਾ ਇੱਥੋਂ ਜਲਾਲ ਤੋਂ ਕੋਈ ਵੀਰ ਲਿਜਾ ਸਕਦਾ? ਇੱਥੋਂ ਲਿਜਾ ਸਕਦਾ। ਹਾਂਜੀ ਠੀਕ ਹੈ, ਸੋ ਧੰਨਵਾਦ ਦੋਸਤੋ ਵੀਡੀਓ ਦੇਖਣ।